ਸਾਰਿਆਂ ਨੂੰ ਮੇਰੇ ਵੱਲੋਂ ਜੈਮਸੀ ਦੀ। ਅੱਜ ਅਸੀਂ ਜਲੰਧਰ ਵਿਖੇ ਸੀਪੀ ਸਾਹਿਬ ਦੇ ਆਫਿਸ ਆਏ ਹਾਂ। ਸਾਡੇ ਨਾਲ ਜਲੰਧਰ ਦੀਆਂ ਵੱਖ ਵੱਖ ਜਥੇਬੰਦੀਆਂ, ਜਿਹਦੇ ਵਿੱਚ ਸਾਡੇ ਹਮੀਦ ਮਸੀਹ ਜੀ, ਪੀਟਰ ਬੁਲੰਦਪੁਰੀਆ ਜੀ, ਸੁਧੀਰ ਜੀ, ਸ਼ਰੀਫ ਮਸੀਹ ਜੀ ਔਰ ਗਲੋਬਲ ਕ੍ਰਿਸ਼ਨ ਐਕਸ਼ਨ ਕਮੇਟੀ ਦੀ ਪੂਰੀ ਇੱਥੇ ਟੀਮ ਪਹੁੰਚੀ ਆ। ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਿਆ ਇੱਕ ਵੀਡੀਓ ਵਾਇਰਲ ਹੋ ਰਹੀ ਆ, ਜੋ ਕਿ ਇੱਕ ਨਿਹੰਗ ਸਿੰਘ ਬਾਣੇ ਦੇ ਵਿੱਚ ਸਿੱਖ ਸਰੂਪ ਦੇ ਵਿੱਚ ਬੰਦਾ ਬਾਈਬਲ ਦੀ ਬੇਅਦਬੀ ਕਰ ਰਿਹਾ। ਉਹ ਜਦੋਂ ਅਸੀਂ ਵੀਡੀਓ ਦੇਖੀ, ਉਹਦੇ ਬਾਰੇ ਜਾਂਚ ਕੀਤੀ, ਪੜਤਾਲ ਕੀਤੀ, ਪਤਾ ਲੱਗਾ ਵੀ ਉਹ ਜਲੰਧਰ ਦੀ ਵੀਡੀਓ ਸੀ, ਮਕਸੂਦਾ ਚੌਂਕ ਦੀ। 15 ਅਗਸਤ ਵਾਲੇ ਦਿਨ ਸਾਡੇ ਕੁਛ ਭੈਣ ਭਰਾ ਬੜੇ ਸ਼ਾਂਤਮਈ ਤਰੀਕੇ ਦੇ ਨਾਲ ਪਵਿੱਤਰ ਬਾਈਬਲ ਨੂੰ ਲੋਕਾਂ ਨੂੰ ਦੇ ਰਹੇ ਸੀ, ਜੋ ਕਿ ਸਾਡਾ ਮੌਲਿਕ ਅਧਿਕਾਰ ਵੀ ਆ। ਸੰਵਿਧਾਨ ਸਾਨੂੰ ਸਿਖਾਉਂਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਖੁੱਲ ਦੁੱਲੀ ਨਾਲ ਕਰ ਸਕਦੇ ਹੋ। ਔਰ ਸਾਡੇ ਲੋਕ ਜਿਹੜੇ ਸੀ ਉਹ ਬਾਈਬਲ ਨੂੰ ਵੰਡ ਰਹੇ ਸੀ ਔਰ ਕੁਛ ਸ਼ਰਾਰਤੀ ਲੋਕ ਉੱਥੇ ਆਏ, ਜਿਨ੍ਹਾਂ ਦੇ ਵਿੱਚ ਇੱਕ ਤੁਹਾਨੂੰ ਦੱਸਿਆ ਮੈਂ ਨਿਹੰਗ ਸਿੰਘ ਬਾਣੇ ਦੇ ਵਿੱਚ ਸਿੱਖ ਸਰੂਪ ਦੇ ਵਿੱਚ ਬੰਦਾ ਹੈਗਾ ਸੀ। ਉਹਨੇ ਆ ਕੇ ਸਾਡੇ ਲੋਕਾਂ ਨੂੰ ਮਾੜਾ ਚੰਗਾ ਬੋਲਣਾ ਸ਼ੁਰੂ ਕਰਤਾ, ਮਾਰਨਾ ਕੁੱਟਣਾ ਚਾਲੂ ਕਰਤਾ। ਇੱਥੇ ਬਸ ਨਹੀਂ ਆ, ਤੁਸੀਂ ਵੀਡੀਓ ਦੇ ਵਿੱਚ ਦੇਖਿਆ ਉਹਨੇ ਬਾਈਬਲ ਦੀ ਬੇਅਦਬੀ ਕੀਤੀ। ਸਾਡਾ ਪਵਿੱਤਰ ਧਰਮ ਗ੍ਰੰਥ, ਪਵਿੱਤਰ ਸ਼ਾਸਤਰ ਬਾਈਬਲ ਨੂੰ ਉਹਨੇ ਔਰ ਅੰਗਾਂ ਨੂੰ ਫਾੜਿਆ ਔਰ ਜਿਹਦੇ ਨਾਲ ਪੂਰੇ ਮਸੀਹ ਭਾਈਚਾਰੇ ਦੇ ਵਿੱਚ ਬਹੁਤ ਭਾਰੀ ਰੋਸ ਆ, ਜਿਹਦੇ ਨਾਲ ਪੂਰੇ ਮਸੀਹ ਭਾਈਚਾਰੇ ਦੇ ਹਿਰਦੇ ਜਿਹੜੇ ਵਰੂੰਦਰੇ ਗਏ ਨੇ। ਔਰ ਸਾਡੀ ਪੁਲਿਸ ਕਮਿਸ਼ਨਰ ਜਲੰਧਰ ਦੇ ਨਾਲ ਗੱਲ ਹੋਈ ਆ, ਉਹਨਾਂ ਨੇ ਸਾਨੂੰ ਅੱਜ ਬੁਲਾਇਆ ਸੀ ਵੀ ਉਸ ਬੰਦੇ 'ਤੇ ਅਸੀਂ ਬਣਦੀ ਕਾਨੂੰਨੀ ਕਾਰਵਾਈ ਜ਼ਰੂਰ ਕਹਿੰਦੇ ਕਰਾਂਗੇ। ਅੱਜ ਅਸੀਂ ਆਪਣਾ ਮੰਗ ਪੱਤਰ ਉਹਨਾਂ ਕੋਲ ਲੈ ਕੇ ਆਏ ਹਾਂ ਔਰ ਇਹ ਚੀਜ਼ ਜਿਹੜੀ ਬਰਦਾਸ਼ਤ ਨਹੀਂ ਕੀਤੀ ਜਾਏਗੀ। ਅਸੀਂ ਦੇਖਦੇ ਹਾਂ ਹਰ ਵਾਰ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ ਜਾਂਦਾ ਵਾ, ਸਾਡਾ ਜਿਹੜਾ ਧਰਮ ਗ੍ਰੰਥ ਹੈ ਪਵਿੱਤਰ ਬਾਈਬਲ ਉਹਦੀ ਬੇਅਦਬੀ ਕੀਤੀ ਜਾਂਦੀ ਆ। ਮੈਂ ਸਰਕਾਰ ਕੋਲ ਮੰਗ ਕਰਦਾ ਵੀ ਇਹ 'ਤੇ ਕੋਈ ਤਕੜਾ ਕਾਨੂੰਨ ਲੈ ਕੇ ਆਉਣਾ ਚਾਹੀਦਾ ਵਾ, ਕੋਈ ਇੱਦਾਂ ਦਾ ਕਾਨੂੰਨ ਲੈ ਕੇ ਆਉਣਾ ਚਾਹੀਦਾ ਵਾ ਵੀ ਜਿਹਦੇ ਨਾਲ ਜਿਹੜੇ ਸ਼ਰਾਰਤੀ ਅਨਸਰ ਹੈਗੇ ਨੇ, ਜਿਹੜੇ ਪੰਜਾਬ ਦੇ ਵਿੱਚ ਲਾਂਬੂ ਲਾਉਣ ਦਾ ਕੰਮ ਕਰਨਾ ਚਾਹੁੰਦੇ ਨੇ, ਜਿਹੜੇ ਆਪਸੀ ਭਾਈਚਾਰਕ ਸਾਂਝ ਨੂੰ ਖਰਾਬ ਕਰਨਾ ਚਾਹੁੰਦੇ ਨੇ, ਇਹਨਾਂ 'ਤੇ ਕੜੀ ਤੋਂ ਕੜੀ ਕਾਰਵਾਈ ਕੀਤੀ ਜਾਵੇ। ਔਰ ਜਿਹੜੇ ਲੋਕ ਬੇਅਦਬੀ ਕਰਨ ਦੀ ਕੋਸ਼ਿਸ਼ ਕਰਦੇ ਨੇ ਉਹਨਾਂ ਨੂੰ ਇੱਕ ਨਸੀਹਤ ਦਿੱਤੀ ਜਾਵੇ, ਇੱਕ ਐਗਜ਼ੈਂਪਲ ਪੇਸ਼ ਕੀਤੀ ਜਾਵੇ ਵੀ ਗਾਂਹ ਤੋਂ ਇੱਦਾਂ ਦੇ ਕੰਮ ਜਿਹੜੇ ਨਾ ਹੋਣ। ਅੱਛਾ, ਇਹ ਕਿਸ ਜਗ੍ਹਾ ਦੇ ਉੱਤੇ ਜਿਹੜੀ ਹੈਗੀ ਉਹ ਬੇਅਦਬੀ ਹੋਈ, ਕਿਵੇਂ ਹੋਈ, ਕਿਉਂ ਇਹ ਬੇਅਦਬੀ ਕੀਤੀ, ਜਦੋਂ ਉਸ ਵਿਅਕਤੀ ਤੋਂ ਪੁੱਛਿਆ ਵੀ ਹੋਵੇਗਾ ਉਸਨੇ ਬਾਈਬਲ ਕਿਉਂ ਫਾੜਿਆ, ਕੁਛ ਉਹਨੇ ਦੱਸਿਆ ਰੀਜ਼ਨ ਸਪੈਸੀਫਿਕ? ਅਸਲ 'ਚ ਕੀ ਹੈਗਾ, ਇਹ ਸਾਡੇ ਧਰਮ ਨੂੰ ਸੋਫਟ ਟਾਰਗੇਟ ਸਮਝਦੇ ਨੇ। ਇਹਨਾਂ ਨੂੰ ਪਤਾ ਵੀ ਕ੍ਰਿਸਚਨ ਜਿਹੜੇ ਲੋਕ ਨੇ ਇਹ ਸ਼ਾਂਤੀ ਪਸੰਦ ਲੋਕ ਨੇ, ਅਸੀਂ ਸ਼ਾਂਤੀ ਬਹਾਲ ਕਰਨ ਦੇ ਵਿੱਚ ਵਿਸ਼ਵਾਸ ਰੱਖਦੇ ਹਾਂ ਔਰ ਇਹ ਲੋਕ ਸਮੇਂ-ਸਮੇਂ 'ਤੇ ਸਾਡੇ ਧਰਮ ਦੀ ਬੇਅਦਬੀ ਕਰਦੇ ਨੇ। ਕਦੀ ਪੋਸਟਰ ਲਾ ਦਿੰਦੇ ਨੇ ਵੀ ਪਿੰਡਾਂ ਦੇ ਵਿੱਚ ਜਿਹੜਾ ਵਾ ਪਾਸਟਰਾਂ ਨੂੰ ਨਹੀਂ ਆਉਣ ਦਿੱਤਾ ਜਾਏਗਾ, ਅਗਰ ਜੇ ਆਉਣਗੇ ਇਹਨਾਂ ਨੇ ਲੱਤਾਂ ਬਾਹਾਂ ਤੋੜ ਦਿੱਤੀਆਂ ਜਾਣਗੀਆਂ। ਕਦੀ ਸਾਡੇ ਧਰਮ ਗ੍ਰੰਥ ਨੂੰ ਮਾੜਾ ਚੰਗਾ ਬੋਲਦੇ ਨੇ। ਅੱਜ ਤੱਕ ਮੈਂ ਅੱਜ ਕੱਲ੍ਹ ਦੇਖ ਰਿਹਾ ਮੈਂ ਵੀ ਸੋਸ਼ਲ ਮੀਡੀਆ ਦੇ ਵਿੱਚ ਕਈ ਲੋਕ ਰੀਲਾਂ ਬਣਾ ਕੇ ਪਾ ਰਹੇ ਨੇ ਸਾਡੇ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਉੱਪਰ। ਇਹ ਚੀਜ਼ ਜਿਹੜੀ ਹੁਣ ਬਰਦਾਸ਼ਤ ਨਹੀਂ ਕੀਤੀ ਜਾਏਗੀ, ਇਹਨਾਂ ਨੂੰ ਇੱਕ ਹੁਣ ਚੰਗੇ ਤਰੀਕੇ ਦੇ ਨੱਥ ਪਾਈ ਜਾਏਗੀ ਔਰ ਇਹ ਚੀਜ਼ ਜਿਹੜੀ ਆ ਹੁਣ ਪੂਰੇ ਮਸੀਹ ਭਾਈਚਾਰੇ ਦੇ ਜਿਹੜੇ ਲੋਕ ਆ ਉਹਨਾਂ 'ਚ ਰੋਸ਼ ਆ। ਤੁਸੀਂ ਦੇਖੋ ਬਹੁਤ ਵੱਡੀ ਗਿਣਤੀ ਸਾਡੀਆਂ ਭੈਣਾਂ ਆਈਆਂ ਨੇ, ਬਹੁਤ ਵੱਡੀ ਗਿਣਤੀ ਸਾਡੇ ਭਰਾ ਆਏ ਨੇ, ਸਾਡੇ ਯੂਥ ਦੇ ਸਾਡੇ ਲੀਡਰ ਆਏ ਨੇ। ਇਹ ਚੀਜ਼ ਬਰਦਾਸ਼ਤ ਕਰਨ ਯੋਗ ਨਹੀਂ ਆ। ਅੱਛਾ, ਅੱਜ ਤੁਸੀਂ ਮੰਗ ਪੱਤਰ ਦੇਣ ਆਏ ਹੋ, ਜੇਕਰ ਮੰਗ ਪੱਤਰ ਦੇ ਉੱਤੇ ਕੋਈ ਅਮਲੀ ਜਾਮਾ ਨਹੀਂ ਪਹਿਨਾਇਆ ਜਾਂਦਾ ਫਿਰ ਅੱਗੇ ਤੁਸੀਂ ਕੀ ਐਕਸ਼ਨ ਲੈ ਰਹੇ ਹੋ? ਕਿ ਫਿਰ ਅਸੀਂ ਆਪਣੀ ਸਾਰੀਆਂ ਜਥੇਬੰਦੀਆਂ ਨਾਲ ਗੱਲ ਕਰਕੇ ਸੰਘਰਸ਼ ਨੂੰ ਹੋਰ ਵੀ ਤਿੱਖਾ ਕੀਤਾ ਜਾਏਗਾ ਔਰ ਆਪਣੇ ਲੋਕਾਂ ਨੂੰ ਇਨਸਾਫ ਦਵਾਇਆ ਜਾਏਗਾ, ਕਿਉਂਕਿ ਇਹ ਬਰਦਾਸ਼ਤ ਜੋ ਕਰਨ ਚੀਜ਼ਾਂ ਜਿਹੜੀਆਂ ਨਹੀਂ ਹੈਗੀਆਂ, ਕਿਉਂਕਿ ਵਾਰ ਵਾਰ ਸਾਡੇ ਮਸੀਹ ਭਾਈਚਾਰੇ ਨੂੰ ਟਾਰਗੇਟ ਕੀਤਾ ਜਾਂਦਾ ਵਾ, ਸਾਡਾ ਧਰਮ ਗ੍ਰੰਥ ਪਵਿੱਤਰ ਬਾਈਬਲ ਉਹਦੀ ਬੇਅਦਬੀ ਕੀਤੀ ਜਾਂਦੀ ਆ। ਅਸੀਂ ਹੁਣ ਚੁੱਪ ਨਹੀਂ ਬੈਠਾਂਗੇ। ਠੀਕ, ਧੰਨਵਾਦ। ਮੂਵਮੈਂਟ ਅੱਜ ਅਸੀਂ ਸਾਰੇ ਜਿਹਦੇ ਵਿੱਚ ਸਾਡੇ ਗਲੋਬਲ ਕ੍ਰਿਸਚਨ ਐਕਸ਼ਨ ਕਮੇਟੀ ਦੇ ਜਿਹੜੇ ਚੀਫ ਨੇ,
ਗੌਰਵ ਜੀ ਔਰ ਉਹਨਾਂ ਦੀ ਸਾਰੀ ਟੀਮ ਵੱਡੇ ਪੈਮਾਨੇ ਵੱਡੀ ਗਿਣਤੀ ਦੇ ਵਿੱਚ ਆਈ ਆ। ਸਾਡੇ ਅੱਜ ਇੱਥੇ ਆਉਣ ਦਾ ਮਕਸਦ ਇਹ ਹੈਗਾ ਕਿ 15 ਅਗਸਤ ਵਾਲਾ ਦਿਨ ਜੋ ਕਿ ਸਾਰਾ ਦੇਸ਼ ਆਜ਼ਾਦੀ ਦਾ ਤਿਉਹਾਰ ਮਨਾ ਰਿਹਾ ਸੀ ਔਰ ਕ੍ਰਿਸਚਨ ਵੀ ਸੈਲੀਬ੍ਰੇਟ ਕਰ ਰਹੇ ਸੀ। ਉਸ ਦਿਨ ਜਲੰਧਰ ਦੇ ਵਿੱਚ ਮਕਸੂਦਾ ਚੌਂਕ ਅਸੀਂ ਆਮ ਤੌਰ 'ਤੇ ਲੋਕ ਕਹਿੰਦੇ, ਲੇਕਿਨ ਉਹਦਾ ਅਸਲੀ ਨਾਂ ਜਿਹੜਾ ਹੈ ਪ੍ਰਭੂ ਯਸੂ ਮਸੀਹ ਚੌਂਕ। ਪ੍ਰਭੂ ਯਸੂ ਮਸੀਹ ਚੌਂਕ ਦੇ ਵਿੱਚ ਉਸ ਦਿਨ ਸਾਡੇ ਕੁਝ ਪ੍ਰਚਾਰਕ ਆਜ਼ਾਦੀ ਦੇ ਦਿਹਾੜੇ ਦੇ ਬਾਰੇ ਲੋਕਾਂ ਨੂੰ ਸੰਦੇਸ਼ ਦੇ ਰਹੇ ਸੀ, ਆਜ਼ਾਦੀ ਦੇ ਉੱਤੇ ਸੰਦੇਸ਼ ਦੇ ਰਹੇ ਸੀ ਔਰ ਨਾਲ ਪਵਿੱਤਰ ਬਾਈਬਲ ਵੀ ਲੋਕਾਂ ਨੂੰ ਡਿਸਟ੍ਰੀਬਿਊਟ ਕਰ ਰਿਹਾ ਸੀ। ਉਹਨਾਂ ਲੋਕਾਂ ਨੂੰ ਦੇ ਰਿਹਾ ਸੀ ਜਿਹੜਾ ਕਿ ਉਸ ਬਾਈਬਲ ਨੂੰ ਲੈਣਾ ਚਾਹੁੰਦਾ ਹੈ, ਕਿਸੇ ਨੂੰ ਜ਼ਬਰਦਸਤੀ ਇਹ ਪ੍ਰੋਵਾਈਡ ਨਹੀਂ ਸੀ ਕੀਤੀ ਜਾ ਰਹੀ। ਇਹਨੇ ਇਸੇ ਦੌਰਾਨ ਇੱਕ ਸਿੱਖੀ ਸਰੂਪ ਦੇ ਵਿੱਚ ਇੱਕ ਬੰਦਾ ਰਿਕਸ਼ਾ ਪੁੱਲਰ ਆਇਆ, ਉਹਨੇ ਆਣ ਕੇ ਅਤੇ ਸਾਡੇ ਲੋਕਾਂ ਦੇ ਨਾਲ ਜਿਹੜੇ ਪ੍ਰਚਾਰਕ ਉਹਨਾਂ ਦੇ ਨਾਲ ਬਦਤਮੀਜ਼ੀ ਨਾਲ ਗੱਲਾਂ ਬਾਤਾਂ ਸ਼ੁਰੂ ਕਰ ਦਿੱਤੀਆਂ, ਉਹਨਾਂ ਦੇ ਨਾਲ ਧੱਕਾ ਮੁੱਕੀ ਸ਼ੁਰੂ ਕਰ ਦਿੱਤੀ। ਸਾਰੇ ਲੋਕਾਂ ਨੇ, ਕਿਉਂਕਿ ਸਾਡੇ ਕ੍ਰਿਸਚਨਿਟੀ ਜਿਹੜੀ ਆ ਸ਼ਾਂਤਮਈ ਆ, ਔਰ ਅਸੀਂ ਇੱਕ ਆਜ਼ਾਦੀ ਦਿਹਾੜੇ ਨੂੰ ਵੀ ਵਧੀਆ ਤਰੀਕੇ ਨਾਲ ਸੈਲੀਬ੍ਰੇਟ ਕਰਨਾ ਚਾਹੁੰਦੇ ਸੀ, ਲੋਕਾਂ ਨੂੰ ਅਸੀਂ ਵਧੀਆ ਸੰਦੇਸ਼ ਦੇਣਾ ਚਾਹੁੰਦੇ ਸੀ, ਪਿਆਰ ਦਾ ਸੰਦੇਸ਼ ਦੇਣਾ ਚਾਹੁੰਦੇ ਸੀ। ਪਰ ਉਹ ਬੰਦਾ ਜਿਹੜਾ ਸੀ ਉਹ ਸਾਡੇ ਲੋਕ ਬਹੁਤ ਜ਼ਿਆਦਾ ਸੀ, ਪਰ ਉਹਨਾਂ ਨੇ ਫਿਰ ਵੀ ਉਹਨੂੰ ਕੁਛ ਨਹੀਂ ਕਿਹਾ, ਇਸ ਕਰਕੇ ਨਹੀਂ ਕਿਹਾ ਕਿ ਇਹ ਬੰਦਾ ਜਿਹੜਾ ਸਿੱਖੀ ਸਰੂਪ ਵਿੱਚ ਆ। ਅਤੇ ਪੰਜਾਬ ਦੇ ਵਿੱਚ ਅਸੀਂ ਸਿੱਖਾਂ ਨੂੰ ਨਾ ਆਪਣਾ ਵੱਡਾ ਭਰਾ ਸਮਝਦੇ ਹੈਗੇ ਹਾਂ ਕਿ ਜਿੱਥੇ ਸਿੱਖ ਖੜਾ ਉਹ ਲੋਕਾਂ ਨੂੰ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਨਹੀਂ ਆ ਸਕਦੀ, ਪਰ ਇਹ ਇੱਦਾਂ ਦਾ ਸਿੱਖ ਸੀ ਜਿਹਨੇ ਕਿ ਉੱਥੇ ਪਰੇਸ਼ਾਨੀ ਕ੍ਰੀਏਟ ਕੀਤੀ। ਉਹਦਾ ਵੀ ਸਿੱਖੀ, ਮੈਂ ਸਮਝਦਾ ਉਹਦਾ ਸਿੱਖੀ ਦੇ ਨਾਲ ਕੋਈ ਸੰਬੰਧ ਵੀ ਨਹੀਂ ਹੈਗਾ, ਇਸੇ ਕਰਕੇ ਉਹਨੇ ਇਹ ਕੰਮ ਕੀਤਾ। ਉਹਨਾਂ ਨੇ ਪਿੱਤਲ ਬਾਈਬਲਾਂ ਜਿਹੜੀਆਂ ਸੀ ਟੇਬਲ 'ਤੇ ਪਈਆਂ ਸੀ, ਉਹਨਾਂ ਨੂੰ ਧੱਕਾ ਮਾਰ ਕੇ ਉਹਨਾਂ ਨੂੰ ਖਿਲਾ ਦਿੱਤਾ ਔਰ ਉਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕੀਤੀ। ਇਹ ਵੱਡੀ ਬੇਅਦਬੀ ਹੈ। ਮੈਂ ਤੁਹਾਡੇ ਧਿਆਨ 'ਚ ਇੱਕ ਗੱਲ ਹੁਣੇ ਲਿਆ ਦਿੰਦਾ ਕਿ ਹੁਣੇ ਅਜੇ 15 ਦਿਨ ਪਹਿਲਾਂ ਹੀ ਸੁਪਰੀਮ ਕੋਰਟ ਦੇ ਵਿੱਚ ਇੱਕ ਆਰਡਰ ਆਇਆ, ਉਹਨਾਂ ਨੇ ਪਾਸ ਕੀਤਾ ਕਿ ਲਿਟਰੇਚਰ ਵੰਡਣਾ, ਪਿੱਤਲ ਬਾਈਬਲ ਵੰਡਣਾ ਜਾਂ ਲਿਟਰੇਚਰ ਵੰਡਣਾ ਇਹ ਕਿਸੇ ਵੀ ਗੈਰ ਕਾਨੂੰਨ ਤਰੀਕੇ ਦੇ ਵਿੱਚ ਨਹੀਂ ਆਉਂਦਾ ਅਤੇ ਨਾ ਇਹਨਾਂ ਦੇ ਉੱਤੇ ਕੋਈ ਇੱਦਾਂ ਦੀ ਕਾਰਵਾਈ ਕੀਤੀ ਜਾ ਸਕਦੀ ਹੈ, ਧਰਮ ਪਰਿਵਰਤਨ ਦੇ ਇਸ ਦੇ ਵਿੱਚ ਇਹਨਾਂ ਨੂੰ ਇਸਤੇਮਾਲ ਨਹੀਂ ਕੀਤਾ ਜਾ ਸਕਦਾ। ਠੀਕ, ਅੱਗੇ ਹੁਣ ਕੀ ਐਕਸ਼ਨ ਲਿਆ ਜਾਵੇਗਾ ਇਸ ਦੇ ਉੱਪਰ? ਹੁਣ ਐਕਸ਼ਨ ਅਸੀਂ ਇਹ ਚਾਹੁੰਦੇ ਹਾਂ ਕਿ ਉਹ ਜਿਹੜਾ ਬੰਦਾ ਆ ਉਹ, ਕਿਉਂਕਿ ਉਹਨੇ ਕ੍ਰਿਸਚਨਾਂ ਦੇ ਵਿੱਚ ਅਤੇ ਸਿੱਖਾਂ ਦੇ ਵਿੱਚ ਔਰ ਇਸ ਪੰਜਾਬ ਦੇ ਜਿਹੜਾ ਸਾਰੇ ਭਾਈਚਾਰੇ ਉਹਨਾਂ ਵਿੱਚ ਲੜਾਈ ਕਰਨ ਦੀ ਉਹਨੇ ਕੋਸ਼ਿਸ਼ ਕੀਤੀ ਹੈ, ਅਸੀਂ ਪੰਜਾਬ ਸਰਕਾਰ ਤੋਂ ਪਰ ਮੁੱਖ ਤੌਰ 'ਤੇ ਜਲੰਧਰ ਦੇ ਜਿਹੜਾ ਪੁਲਿਸ ਕਮਿਸ਼ਨਰ ਉਹਨਾਂ ਤੋਂ ਮੰਗ ਕਰਦੇ ਹਾਂ ਇਸ ਬੰਦੇ ਦੇ ਵਿਰੁੱਧ ਇਸ ਤਰੀਕੇ ਦੀ ਮਿਸਾਲੀ ਪੁਨਿਸ਼ਮੈਂਟ ਉਹਨੂੰ ਦਿੱਤੀ ਜਾਵੇ ਤਾਂ ਕਿ ਹੋਰ ਕੋਈ ਵੀ ਬੰਦਾ ਇਹੋ ਜਿਹੀ ਕਾਰਵਾਈ ਕਰਨ ਦੀ ਜ਼ਰੂਰਤ ਨਾ ਕਰੇ। ਠੀਕ ਹੈ।